नमस्कार दोस्तों, आरबी लाइव मीडिया में आपका स्वागत है। आज हम आपको लेकर आए हैं फाजिलका के गांव रामकोट में, जहां पर बरानी क्षेत्र में भी बागवानी को कामयाब किए हुए हैं गांव के ही किसान ओम प्रकाश बांबू। इनका कहना है कि उनके द्वारा चौधरी सुरेंद्र जाखड़ की प्रेरणा से यहां पर किन्नू का बाग लगाया गया और आज वे इस क्षेत्र के सबसे कामयाब किसान बने हैं। उनका कहना है कि वे प्रति एकड़ 2 लाख रुपए की आमदनी इस बाग से ले रहे हैं और पूरे सिस्टम के साथ उनके द्वारा यहाँ पर पानी और अन्य चीज़ों को बनाया गया है ताकि वे बेहतर आमदनी ले सकें और उनके द्वारा की जा रही बागवानी लोगों के लिए प्रेरणा का स्रोत बन सके। हम आपको मिलवाने जा रहे हैं किसान ओम प्रकाश बांबू से। वे हमें जानकारी दे रहे हैं कि आखिर उनके द्वारा किस तरह से इस बाग को लगाया गया और अपनी आमदनी में बढ़ोतरी की गई। ओम प्रकाश बांबू, गांव रामकोट, तहसील और जिला फाजिलका का है। जी बांबू जी, आपकी जो ये आपने खेती की हुई है बाग की, किन्नू बाग की, कामयाब, इतनी कामयाबी की आपकी चर्चाएं हो रही है, क्या कारण है, किस तरह की आप खेती करते हैं? देखो जी, ये बाग मैं सन 2004 से लाया सीगा, तो इतने बिल्कुल रामकोट का ब्रान एरिया सीगा, इतने रेत के टिले सीगे, तो जमीन उच्ची नहीं सी, पानी की बड़ी शॉर्टेज सी। तो मैं 2004 से बाग लाया, ये वाटर टैंक बनाया, तो ड्रिप इरीगेशन लाई, तो जो पानी बरसाती पानी है या पानी सियाल से होर वाधू पानी आ जाए मैं स्टोर कर लेना, तो ड्रिप राही फिर मैं चलावना। कामयाबी इसकी सब तो बड़ी ये हैगी है कि मैं बागवानी विभाग नाल यूनिवर्सिटी नाल जुड़िया, मैं कोई भी खाद या पेस्टिसाइड जो भी देना है उन्होंने रिकमेंड के मुताबिक दिना। मैं ए नहीं कि साढ़े कोई भी कंपनी वाला आ गया उस मगर लग गया, नहीं। सब तो मेरा पहला है भी जो आप मिट्टी टेस्ट कराइए, कोई भी खेती करिए, भावे कणक करिए, झोना करिए, नरमा करिए, बाग करिए, सब्जी करिए, आप मिट्टी टैसट कराइए। जेकर आप डॉक्टर को दवाई लैन जाओ, डॉक्टर पहला आखूंगा भी लैबोरेटरी टैसट करा के आ, तेन प्रॉब्लम की हैगी, तेन टाइडफाइड है, तेन ठंड लगी है, की कुछ है, वो ही कहानी है। एक साड़ी जमीन की है, वही कहानी है साड़ी खेती की है। तो मैं मिट्टी टैसट करा के जो मेरे को रिपोर्टा 2014 तो लैके अब 2021 तक मेरे को रिपोर्टा वह रिकमेंड दे तक मैं खाद पानी देना। बाकी मैं इस पराली बिछाना, मलचिंग करना पराली की, भी पराली की मलचिंग मैं इस करके करना, मैं मजबूरी इस करके बनी भी रामकोट के पानी की बड़ी शॉर्टेज पा रही हैगी है, तो मैं बूटे थले मलचिंग करके तो ड्रिप की पैप वो उत्ते बिछा देना। लगभग बूटे 70-80 लीटर पानी की रोजाना लोड़ होंगी है ड्रिप राही, पर जो असं पराली बिछा दें उन्होंने सीधी धुप नहीं लगती, सीधी धुप नहीं लगती तो वह पानी का वाष्पीकरण नहीं होंगे, तो वो ही पानी 3 दिन चल जाता है। तो समझो सरकार तो कह रही है भी सानू 40% पानी की लोड़ होंगी ड्रिप राही, मैं तो कहना भी सरकार दे जो सू 15% सही सिस्टम ना दे तो 15% ना बाग हो सकता है। दूजा यदा यह फायदा है पराली का भी सरकार कह रही है प्रदूषण ना करो, वास्तव में सही गल हैगी है भी ये प्रदूषण साढ़े लिए हानिकारक है, ये कोई सरकार की सोच चंकी हैगी है, असं जमींदारा सोचना चाहिए भी प्रदूषण ना करिए। तो मेरे को झोने वाली थां हैगी है 7-8 किले,
ਕੁਝ ਮੈਂ ਗੁਆਂਢੀਆਂ ਦੀ, ਉਹ ਜਿਹੜੀ ਅੱਜ ਕੱਲ੍ਹ ਮਸ਼ੀਨ ਹੈ ਪੰਡਾਂ ਬੰਦੀ, ਉਹਦੇ ਨਾਲ ਪੰਡਾਂ ਬਣਾ ਕੇ ਮੇਰਾ ਕੋਈ 50,000 ਰੁਪਇਆ ਖਰਚ ਹੋ ਜਾਂਦਾ ਹੈ। ਮੈਂ ਖੇਤ 'ਚ ਲਿਆ ਕੇ ਸਟੋਰ ਕਰ ਲੈਂਦਾ, ਜੋ ਸਟੋਰ ਮੈਂ ਤੁਹਾਨੂੰ ਮੇਰਾ ਵਿਖਾਇਆ ਵੀ ਹੈ, ਉੱਥੇ ਸਟੋਰ ਕਰਕੇ ਹੁਣ ਮੈਂ ਬਾਗ ਦੀ ਤਿਆਰੀ ਕਰਕੇ ਮੈਂ ਲੇਬਰ ਲਾ ਕੇ ਥੱਲੇ ਮਲਚਿੰਗ ਕਰਾ ਦਿਆਂਗਾ ਅਤੇ ਵਿਛਾ ਦਿਆਂਗਾ, ਅਤੇ ਇੱਕ ਤਾਂ ਪਾਣੀ ਦੀ ਬੱਚਤ ਹੋ ਗਈ, ਦੂਜਾ ਪ੍ਰਦੂਸ਼ਣ ਨਹੀਂ ਹੋਇਆ, ਤੀਸਰਾ ਇਹ ਪਰਾਲੀ ਗਲ ਕੇ ਅਤੇ ਇਸ ਦੀ ਬਾਇਓ ਖਾਦ ਬਣੂਗੀ। ਬਾਇਓ ਖਾਦ 6 ਮਹੀਨੇ ਬਾਅਦ ਇਹ ਗਲ ਕੇ ਅਤੇ ਇਸ 'ਤੇ ਜੀਵਾਣੂ ਪੈਦਾ ਹੋ ਜਾਣਗੇ, ਉਹ ਬੂਟੇ ਨੂੰ ਐਟੋਮੈਟਿਕਲੀ ਪੋਲੇ ਰੱਖਣਗੇ, ਜਿਵੇਂ ਸਾਡੀ ਕੈਂਚੂਆ ਖਾਦ ਗੜੋਆ ਖਾਦ ਹੁੰਦੀ ਹੈ, ਉਸ ਹਿਸਾਬ ਨਾਲ ਇਹ ਖਾਦ ਬਣ ਜਾਊਗੀ ਅਤੇ ਬਹੁਤ ਬੈਟਰ ਹੈਗਾ। ਦੂਸਰੀ ਗੱਲ ਵੀ ਮੇਰੀ ਜੋ ਸਾਂਭ ਸੰਭਾਲ ਹੈਗੀ ਹੈ, ਮੇਰਾ ਮੇਨ ਬਿਜ਼ਨਸ ਖੇਤੀ ਹੈਗਾ ਅਤੇ ਮੈਂ ਇੱਥੇ ਸੁਬਹਾ ਸ਼ਾਮ ਦਿਨੇ ਮੈਂ ਖੇਤ 'ਚ ਹੀ ਰਹਿੰਦਾ। ਮੇਰੇ ਕੋਲ ਜੋ 10 ਬੰਦੇ ਲੇਬਰ ਕੰਮ ਕਰਦੀ ਹੈਗੀ ਹੈ, ਇਹ ਵੀ ਬੜੇ ਐਕਸਪਰਟ ਹੈਗੇ ਹੈ, ਇਹਨਾਂ ਨੂੰ ਮੈਂ ਬਹੁਤ ਤਰੀਕਾ ਦੇ ਤਾ ਵੀ ਤੁਸੀਂ ਐਂ ਖੇਤੀ ਕਰਿਆ ਕਰੋ। ਪੰਪ ਸਾਹਿਬ, ਤੁਹਾਡੀ ਜਿਹੜੀ ਇਹ ਖੇਤੀ ਹੈ ਕਿੰਨੇ ਕਿੱਲਿਆਂ 'ਚ ਹੈ ਜੀ? ਇਹ ਮੇਰੇ ਕੋਲ ਲਗਭਗ 20 ਏਕੜ 'ਚ ਕਿੰਨੂ ਲੱਗਿਆ, ਟੋਟਲ ਮੇਰੇ ਕੋਲ 31 ਕਿੱਲੇ ਜ਼ਮੀਨ ਹੈ, ਜਿਸ 'ਚ ਕੁਝ ਝੋਨਾ ਕਰ ਰਿਹਾ ਅਤੇ ਮੇਰੇ ਕੋਲ ਬਾਗ ਦੀ ਖੇਤੀ 20 ਕਿੱਲਿਆਂ ਦੀ ਹੈ। ਜੋ ਤਰੀਕਾ ਤੁਸੀਂ ਅਪਣਾਇਆ, ਇਹ ਸੁਝਾਵ ਕਿੱਥੋਂ ਮਿਲਿਆ ਤੁਹਾਨੂੰ? ਸੰਨ 2003 'ਚ ਮੈਂ ਸਵਰਗੀਆ ਚੌਧਰੀ ਸੁਰਿੰਦਰ ਕੁਮਾਰ ਜਾਖੜ ਜੀ ਨੂੰ ਮਿਲਿਆ ਸੀਗਾ ਅਤੇ ਮੈਂ ਉਹਨਾਂ ਨੂੰ ਅਰਜ਼ ਕੀਤੀ, ਸਾਹਿਬ ਸਾਡੇ ਪਾਣੀ ਹੈ ਨਹੀਂ ਗਾ, ਪਾਣੀ ਦੀ ਬੜੀ ਸ਼ੋਰਟੇਜ ਹੈ, ਅਤੇ ਮੈਨੂੰ ਹੱਸਣ ਲੱਗੇ ਤੁਸੀਂ ਬਾਗ ਲਾ ਲਿਓ, ਅਤੇ ਮੈਂ ਸੋਚਿਆ ਚੌਧਰੀ ਸਾਹਿਬ ਨੇ ਮੇਰੇ ਨਾਲ ਮਖੌਲ ਕੀਤੀ ਹੈਗੀ ਹੈ ਅਤੇ ਮੈਂ ਉਹਨਾਂ ਦੀ ਗੱਲ 'ਚ ਗੌਰ ਨਾ ਕੀਤੀ। ਮੈਂ ਕੋਈ 6 ਮਹੀਨੇ ਬਾਅਦ ਉਹਨਾਂ ਨੂੰ ਮਿਲਣ ਗਿਆ, ਉਹਨਾਂ ਨੇ ਗੱਲ ਕਰਦਿਆਂ ਕਰਦਿਆਂ ਵਿੱਚੋਂ ਹੀ ਗੱਲ ਆ ਕੇ ਉਹਨਾਂ ਦੀ ਯਾਦਦਾਸ਼ਤ ਬੜੀ ਤਕੜੀ ਸੀਗੀ ਅਤੇ ਉਹ ਮੈਨੂੰ ਆਖਣ ਲੱਗੇ ਤੂੰ ਓਮ ਪ੍ਰਕਾਸ਼ ਬਾਗ ਲਾ ਲਿਆ। ਮੈਂ ਉਹਨਾਂ ਨੂੰ ਹੱਥ ਜੋੜ ਕੇ ਕਿਹਾ ਚੌਧਰੀ ਸਾਹਿਬ ਸਾਡੇ ਕੋਲ ਗੁਆਰੇ ਵਾਲਾ ਸਰੋਂ ਵਾਲਾ ਪਾਣੀ ਹੈ, ਮੈਂ ਕਿਵੇਂ ਬਾਗ ਲਾ ਲਿਆ? ਉਹ ਮੈਨੂੰ ਆਖਣ ਲੱਗੇ, ਹੱਸਣ ਲੱਗੇ, ਕਹਿੰਦੇ ਇਜ਼ਰਾਈਲ 'ਚ ਛੋਟਾ ਦੇਸ਼ ਹੈਗਾ, ਉਸ 'ਚ ਇੰਨੀ ਤਕਨੀਕ ਹੈ, ਸਮੁੰਦਰ ਦਾ ਪਾਣੀ ਮਿੱਠਾ ਕਰਕੇ ਡ੍ਰਿਪ ਰਾਹੀਂ ਫੁਹਾਰੇ ਰਾਹੀਂ ਖੇਤੀ ਕਰਦੇ ਹੈ, ਤੁਹਾਡੇ 20 ਕਿੱਲੇ ਨਰਮਾ ਹੁੰਦਾ, ਉਹਨਾਂ ਦੇ 20 ਕਿੱਲੇ ਦਾ ਹੁੰਦਾ। ਮੈਂ ਉਹਨਾਂ ਕਿਹਾ ਚੌਧਰੀ ਸਾਹਿਬ ਮੈਂ ਤਾਂ ਇਜ਼ਰਾਈਲ ਛੱਡ ਕੇ ਚੰਡੀਗੜ੍ਹ ਵੀ ਨਹੀਂ ਗਿਆ, ਜੇ ਗਿਆ ਤਾਂ ਬੱਸ ਚੜ੍ਹ ਕੇ ਉਸੇ ਬੱਸ 'ਤੇ ਪੁੱਠਾ ਆ ਗਿਆ, ਮੈਨੂੰ ਇਸ ਬਾਰੇ ਗਿਆਨ ਹੈ ਨਹੀਂਗਾ। ਉਹ ਹੱਸ ਕੇ ਉਹਨਾਂ ਨੇ ਪਵਨਜੀਤ ਸਿੰਗਲਾ ਹੈਗੇ ਡ੍ਰਿਪ ਇਰੀਗੇਸ਼ਨ ਦੇ ਮਾਹਿਰ, ਉਹਨਾਂ ਨੂੰ ਭੇਜਿਆ, ਉਹਨਾਂ ਨੇ ਮੈਨੂੰ ਦੱਸਿਆ ਪੂਰਾ ਤਕਨੀਕ ਨਾਲ, ਅਤੇ ਮੈਂ ਉਸ ਤੋਂ ਬਾਅਦ 2004 'ਚ ਬਾਗ ਲਾ ਲਿਆ। ਅੱਜ ਜੋ ਮੇਰੇ ਹੌਸਲੇ ਬੁਲੰਦ ਹੈਗੇ ਹੈ, ਅੱਜ ਮੇਰਾ ਜੋ ਕਮਾਈ ਦਾ ਸਾਧਨ ਹੈ, ਉਹ ਸਵਰਗੀ ਹੈ ਚੌਧਰੀ ਸੁਰਿੰਦਰ ਕੁਮਾਰ ਜੀ ਜਾਖੜ ਦੀ ਦੇਣ ਹੈਗੀ ਹੈ। ਮੈਂ ਸਦਾ ਉਹਨਾਂ ਦਾ ਰਿਣੀ ਰਹਾਂਗਾ, ਉਹਨਾਂ ਦਾ ਕਰਜ਼ਦਾਰ ਰਹਾਂਗਾ। ਮੈਂ ਜਾਖੜ ਪਰਿਵਾਰ ਵੱਲੋਂ ਵੀ ਬਹੁਤ ਵੱਡੀ ਕਿੱਲੇ ਜਿਹੜੇ ਉਹਨਾਂ ਬਹੁਤ ਜ਼ਿਆਦਾ ਮਾਤਰਾ ਦੇ ਵਿੱਚ ਪਹਿਲੀ ਜਿਹੜੀ ਹੈ ਬਾਗ ਦੀ ਕੀਤੀ ਜਾਂਦੀ ਖੇਤੀ। ਹਾਂਜੀ ਹਾਂਜੀ, ਉਹਨਾਂ ਤੋਂ ਸਿੱਖਿਆ ਲਿੱਤੀ ਤੁਸੀਂ? ਹਾਂਜੀ, ਉਹਨਾਂ ਸਿੱਖਿਆ ਲਿੱਤੀ ਜੀ, ਮੈਂ ਜਾਖੜ ਪਰਿਵਾਰ ਤੋਂ ਮੈਂ ਸਿੱਖਿਆ ਲੈਂਦੀ ਹੈ, ਉਹਨਾਂ ਦਾ ਬਾਗ ਵੇਖਿਆ, ਉਹਨਾਂ ਡ੍ਰਿਪ ਇਰੀਗੇਸ਼ਨ ਵੇਖਿਆ। ਮੈਂ ਜੋ ਸੁਰਿੰਦਰ ਜਾਖੜ ਜੀ ਦਾ ਸੁਪਨੇ ਸੀਗੇ, ਉਹਨਾਂ ਦੇ ਸੁਪਨਿਆਂ ਦੇ ਕੰਮ ਕੀਤੇ ਮੈਂ ਵੇਖੇ ਹੈਗੇ ਹੈ। ਇਹੀ ਸਿਸਟਮ ਉਹਨਾਂ ਦੀ? ਹਾਂਜੀ, ਉਹਨਾਂ ਦੇ ਇਹ ਸਿਸਟਮ ਹੈ ਅਤੇ ਬਹੁਤ ਵਧੀਆ ਉਹਨਾਂ ਦੇ ਪ੍ਰੋਜੈਕਟ ਹੈ, ਅਤੇ ਉਹਨਾਂ ਕੋਲ ਪਾਣੀ ਬਹੁਤ ਜ਼ਿਆਦਾ ਹੈ, ਉਹਨਾਂ ਕੋਲ ਤਾਂ ਪਾਣੀ ਬਹੁਤ ਜ਼ਿਆਦਾ ਹੈ, ਕਿਉਂ ਉਹਨਾਂ ਦਾ ਸਿੱਧੀਆਂ ਨਹਿਰਾਂ ਲੱਗਦੀਆਂ, ਅਤੇ ਰਾਮਕੋਟ ਪਿੰਡ ਇੱਕ ਇਹੋ ਜਿਹਾ ਹੈਗਾ, ਸ਼ਾਇਦ ਪੰਜਾਬ ਦਾ ਹੀ ਪਹਿਲਾ ਪਿੰਡ ਹੈ ਜਿਸ ਕੋਲ ਪਾਣੀ ਹੈ ਨਹੀਂ ਗਾ, ਅਤੇ ਮੈਂ ਫਿਰ ਮੇਰੇ ਹੌਸਲੇ ਨਾਲ ਥੋੜ੍ਹਾ ਜਿਹਾ ਉਹਨਾਂ ਤੋਂ ਵੱਧ ਕੇ ਬਗੈਰ ਪਾਣੀ ਅਤੇ 1 ਨੰਬਰ ਦਾ ਬਾਗ, ਮੈਂ ਦਾਅਵੇ ਨਾਲ ਕਹਿੰਦਾ ਵੀ ਸਾਡੇ ਬਾਗਬਾਨੀ ਵਿਭਾਗ ਜੋ ਹੋਰ ਦਫ਼ਤਰ ਬਣਿਆ ਹੈ, ਉਹਨਾਂ ਡਿਪਟੀ ਡਾਇਰੈਕਟਰ ਸਾਹਿਬ ਪੂਰੀ ਟੀਮ ਲੈ ਕੇ ਵੇਖਣ, ਜੇਕਰ ਮੇਰੇ ਬਾਗ ਦਾ ਕੋਈ ਵੀ ਫਾਇਦਾ ਜਿਹੋ ਜਿਹੇ ਮੁਕਾਬਲਾ ਕਰੇ ਤਾਂ ਮੈਂ ਉਹਨਾਂ ਨੂੰ ਸ਼ਾਬਾਸ਼ ਦੇਵਾਂਗਾ। ਇਹ ਸਭ ਤੋਂ ਬੈਸਟ ਬਾਗ ਮੇਰਾ ਹੈਗਾ ਫਾਜ਼ਿਲਕਾ ਜ਼ਿਲ੍ਹੇ ਦਾ ਪੂਰਾ। ਜੇਕਰ ਤੁਹਾਡੇ ਇਲਾਕੇ ਦੀ ਗੱਲ ਕੀਤੀ ਜਾਵੇ ਤਾਂ ਕਿੰਨੇ ਖੇਤੀ ਕਰਦੇ ਨੇ ਇੱਧਰ ਅਤੇ ਜਿਹੜੀ ਬਾਗ ਦੀ? ਇੱਥੋਂ ਜੀ ਪਾਣੀ ਦੀ ਸਮੱਸਿਆ ਕਰਕੇ ਲੋਕ ਬਾਗ ਦੀ ਖੇਤੀ ਨਹੀਂ ਕਰਦੇ, ਅਤੇ ਜਦੋਂ 2004 ਤੋਂ ਮੈਂ ਲੱਗਿਆ ਸੀਗਾ ਅਤੇ ਮੈਨੂੰ ਲੋਕ ਹਾਸਾ ਕਰਦੇ ਸੀਗੇ ਵੀ ਵੇਖੋ ਇਹਨੇ ਬਰਾਨੀ 'ਚ ਬਾਗ ਲਾਇਆ, ਇਹਦਾ ਦਿਮਾਗ ਹਿੱਲ ਗਿਆ
ਵੀ ਇੱਥੇ ਪਾਣੀ ਹੈ ਨਹੀਂ ਗਾ, ਬਾਗ ਕਿਵੇਂ ਕਾਮਯਾਬ ਹੋਊਗਾ। ਅਤੇ ਮੈਨੂੰ ਕੁਝ ਪਰਮਾਤਮਾ ਨੇ ਸਾਥ ਦਿੱਤਾ, ਕੁਝ ਉਹ ਸਵਰਗੀ ਸੁਰਿੰਦਰ ਜਾਖੜ ਜੀ ਦੀ ਦੇਣ ਸੀਗੀ, ਅਤੇ ਮੈਂ ਹੌਲੀ ਹੌਲੀ ਹੌਂਸਲਾ ਨਹੀਂ ਛੱਡਿਆ, ਮੇਰੇ ਹੌਂਸਲੇ ਬੁਲੰਦ ਰਹੇ। ਅੱਜ ਮੈਨੂੰ ਵੇਖ ਕੇ 2-3 ਸਾਲ ਪਹਿਲਾਂ 15-20% ਬਾਗ ਰਾਮਕੋਟ 'ਚ ਲੱਗਣ ਲੱਗ ਪਏ ਮੈਨੂੰ ਵੇਖ ਕੇ, ਅਤੇ ਹੁਣ ਬਾਗ ਦੀ ਹੌਲੀ ਹੌਲੀ ਸ਼ੁਰੂਆਤ ਹੋ ਰਹੀ ਹੈ। ਕਿ ਉਹ ਵੀ ਇਸੇ ਤਕਨੀਕ 'ਤੇ ਕੰਮ ਕਰ ਰਹੇ ਨੇ? ਉਹ ਕੁਝ ਛੋਟੇ ਕਿਸਾਨ ਨੇ, ਉਹਨਾਂ ਕੋਲ ਇੰਨਾ ਪੈਸਾ ਹੈ ਨਹੀਂਗਾ, ਪੈਸੇ ਦੀ ਵਜ੍ਹਾ ਕਰਕੇ ਉਹ ਸਿੱਧਾ ਬਾਗ ਲਾ ਰਹੇ ਨੇ, ਉਹਨਾਂ ਕੋਲ ਡ੍ਰਿਪ ਇਰੀਗੇਸ਼ਨ ਵਾਸਤੇ ਪੈਸਾ ਹੈ ਨਹੀਂਗਾ, ਉਹਨਾਂ ਕੋਲ ਵਾਟਰ ਟੈਂਕ ਵਾਸਤੇ ਪੈਸਾ ਹੈ ਨਹੀਂਗਾ, ਉਹਨਾਂ ਵਾਸਤੇ ਉਸ ਵਾਟਰ ਟੈਂਕ ਨੂੰ ਇਰੀਗੇਸ਼ਨ ਚਲਾਉਣ ਵਾਸਤੇ ਕੋਈ ਸਿਸਟਮ ਹੈ ਨਹੀਂਗਾ। ਇਸ ਕਰਕੇ ਉਹ ਸਿੱਧੇ ਬੂਟੇ ਲਾ ਰਹੇ ਆ, ਸਿੱਧੇ ਬੂਟੇ ਕਾਮਯਾਬ ਨਹੀਂ ਹੋਣੇ, ਕਿਉਂ ਪਾਣੀ ਇੱਥੇ ਹੈ ਨਹੀਂਗਾ। ਪਹਿਲ ਤੋਂ ਪਹਿਲਾਂ ਵਾਟਰ ਟੈਂਕ ਬਣਾਉਣਾ ਪਊਗਾ। ਵਾਟਰ ਟੈਂਕ ਵਾਸਤੇ ਕਿਸਾਨ ਨੂੰ ਸਬਸਿਡੀ ਦੀ ਲੋੜ ਹੁੰਦੀ ਹੈ, ਕਿਉਂ ਕਿਸਾਨ ਕੋਲ ਇੰਨਾ ਪੈਸਾ ਨਹੀਂ ਹੁੰਦਾ। ਅਤੇ ਮੈਂ ਸਰਕਾਰ ਕੋਲ, ਮਹਾਰਾਜਾ ਕੈਪਟਨ ਅਮਰਿੰਦਰ ਸਿੰਘ ਜੀ ਕੋਲ ਅਰਦਾਸ ਕਰਦਾ, ਜੇਕਰ ਮੇਰੀ ਆਵਾਜ਼ ਉਹਨਾਂ ਤੱਕ ਕਿਤੇ ਆਪਦੇ ਮਾਧਿਅਮ ਰਾਹੀਂ ਪਹੁੰਚ ਜੇ ਤਾਂ ਇਹ ਬੜੀ ਉਹਨਾਂ ਦੇ ਗੌਰ ਨਾਲ ਸੁਣਨ ਵਾਲੀ ਗੱਲਾਂ ਹੈ। ਅਤੇ ਕਿਸਾਨ ਦੀ ਇਹ ਬੜੀ ਤਕਲੀਫ ਖਾਸ ਕਰਕੇ ਹੋਰ ਫਾਲਗਾ 'ਤੇ ਬੜੀ ਦੂਰ ਹੋ ਸਕਦੀ ਹੈ ਵੀ ਵਾਟਰ ਟੈਂਕ 'ਤੇ ਸਬਸਿਡੀ ਹੋਵੇ। ਵਾਟਰ ਟੈਂਕ ਦਾ ਇਹ ਫਾਇਦਾ ਵੀ ਜਦੋਂ ਵੀ ਬਰਸਾਤ ਆ ਜਾਵੇ ਪਾਣੀ ਵੱਧ ਹੋ, ਅਸੀਂ ਸਟੋਰ ਕਰ ਸਕਦੇ ਹਾਂ। ਵਾਟਰ ਟੈਂਕ ਤੋਂ ਬਾਅਦ ਇਰੀਗੇਸ਼ਨ, ਜੋ ਡ੍ਰਿਪ ਇਰੀਗੇਸ਼ਨ ਹੈ, ਇਸ ਦੀ ਲੋੜ ਹੁੰਦੀ ਹੈ। ਉਸ ਤੋਂ ਸਬਸਿਡੀ ਹੋਣੀ ਚਾਹੀਦੀ ਹੈ ਘੱਟੋ ਘੱਟ 80%। ਕਿਸਾਨ ਕੋਲ ਇੰਨਾ ਪੈਸਾ ਨਹੀਂ ਹੁੰਦਾ ਜੇ ਉਹ ਚਲਾ ਸਕਦਾ। ਉਸ ਤੋਂ ਬਾਅਦ ਜਦੋਂ ਡ੍ਰਿਪ ਇਰੀਗੇਸ਼ਨ ਅਸੀਂ ਬਾਗ 'ਚ ਚਲਾਉਂਦੇ ਹਾਂ, ਸਾਨੂੰ ਡੀਜ਼ਲ ਇੰਜਨ ਦੀ ਜਾਂ ਮੋਟਰ ਦੀ ਲੋੜ ਪੈਂਦੀ ਹੈ, ਬਿਜਲੀ ਦੀ ਜਾਂ ਸੋਲਰ ਪੰਪ ਦੀ। ਅਤੇ ਡੀਜ਼ਲ ਇੰਜਨ ਤਾਂ ਅੱਜ ਕੌਣ ਚਲਾ ਸਕਦਾ? 83 ਰੁਪਈਏ ਲੀਟਰ ਡੀਜ਼ਲ ਹੈਗਾ, ਅਤੇ ਕਿਸਾਨ ਪੂਰਾ ਨਹੀਂ ਆ ਸਕਦਾ। ਮੋਟਰ ਦਾ ਕਨੈਕਸ਼ਨ ਕਈ ਸਾਲ ਨਹੀਂ ਮਿਲਦਾ। ਇਸ ਕਰਕੇ ਮੈਂ ਸੋਚਦਾ ਪਹਿਲ ਦੇ ਆਧਾਰ 'ਤੇ ਜੋ ਕਿਸਾਨ ਬਾਗ ਲਾ ਰਿਹਾ ਉਸ ਨੂੰ ਪਹਿਲ ਦੇ ਆਧਾਰ 'ਤੇ ਸੋਲਰ ਸਿਸਟਮ ਦਿੱਤਾ ਜਾਵੇ, ਉਸ ਨੂੰ ਉਹ ਪ੍ਰੋਜੈਕਟ ਜ਼ਰੂਰ ਦਿੱਤਾ ਜਾਵੇ। ਇਸ ਦਾ ਇੱਕ ਕਾਰਨ ਹੋਰ ਵੀ ਹੈ। ਮੰਨ ਲਓ ਮੇਰੇ ਕੋਲ ਮੋਟਰ ਲੱਗੀ ਹੈ, ਮੈਂ ਮੋਟਰ ਨਾਲ ਚਲਾ ਰਿਹਾ, ਪਰ ਮੋਟਰ ਕਈ ਵਾਰ ਰਾਤ ਨੂੰ ਆਉਂਦੀ ਹੈ, ਅਤੇ ਰਾਤ ਨੂੰ ਜਦੋਂ ਇੱਥੇ ਜੋ ਵੀ ਇੱਥੇ ਲੇਬਰ ਰਹਿੰਦੀ ਹੈ, ਜੋ ਵੀ ਇੱਥੇ ਮੇਰਾ ਨੌਕਰ ਰਹਿੰਦਾ, ਉਸ ਨੂੰ ਚਲਾਉਣਾ ਬੜਾ ਮੁਸ਼ਕਲ ਹੈ। ਉਹ ਰਾਤ ਨੂੰ ਟਾਰਚ ਲੈ ਕੇ, ਬੈਟਰੀ ਲੈ ਕੇ ਬੂਟੇ ਬੂਟੇ ਤੀਕਰ ਜਾਂਦਾ ਹੈ ਵੀ ਕੋਈ ਪੈਪ ਤਾਂ ਲੀਕ ਨਹੀਂ ਹੋਊਗੀ, ਕੋਈ ਪੈਪ ਬੂਟੇ ਨੂੰ ਪਾਣੀ ਤਾਂ ਨਹੀਂ ਜਾ ਰਿਹਾ, ਕੋਈ ਵੱਧ ਪਾਣੀ ਤਾਂ ਨਹੀਂ ਜਾ ਰਿਹਾ। ਇਸ ਕਰਕੇ ਹਰ ਬੂਟੇ ਬੂਟੇ ਕੋਲ ਜਾਂਦਾ ਬੜਾ ਮੁਸ਼ਕਲ ਹੈ। ਫਿਰ ਸਾਡੇ ਏਰੀਏ 'ਚ ਇੱਕ ਸਮੱਸਿਆ ਬਣੀ ਖੜੀ ਹੈ ਵੀ ਜੰਗਲੀ ਜਾਨਵਰ ਬਹੁਤ ਆਇਆ ਇੱਥੇ ਜੰਗਲੀ ਸੂਰ ਆਏ ਹੈਗੇ ਆ, ਹੋ ਸਕਦਾ ਹੈ ਕੋਈ ਲੇਬਰ ਦਾ ਨੁਕਸਾਨ ਵੀ ਕਰ ਦੇਵੇ। ਇਸ ਕਰਕੇ ਸਾਨੂੰ ਸੋਲਰ ਪੰਪ ਦਿੱਤਾ ਜਾਵੇ, ਜੋ ਦਿਨ ਨੂੰ ਚੜਿਆ ਸੋਲਰ ਪੰਪ ਚੱਲਿਆ ਅਤੇ ਸ਼ਾਮ ਨੂੰ ਉਹ ਲੇਬਰ ਵਿਹਲੀ ਹੋਈ, ਖਾਲੀ ਆਪਦੇ ਘਰੇ ਜਾਵੇ। ਪੰਪ ਸਾਹਿਬ ਜੀ, ਗੱਲ ਕੀਤੀ ਹੈ ਜਿਹੜਾ ਤੁਸੀਂ ਵਾਟਰ ਟੈਂਕ ਬਣਾਇਆ ਤੁਹਾਡੇ ਪਿੱਛੇ, ਇਹ ਕਿੰਨੇ ਬਾਈ ਕਿੰਨੇ ਦਾ ਅਤੇ ਕਿੰਨਾ ਡੂੰਘਾ ਜੀ? ਇਹ ਜੀ 100x100 ਦਾ ਬਣਾਇਆ ਮੈਂ, ਅਤੇ ਇਸ ਦੀ ਡੂੰਘਾਈ ਲਗਭਗ 13-14 ਫੁੱਟ ਡੂੰਘਾਈ ਹੈਗੀ ਹੈ, ਅਤੇ ਇਹ 'ਚ ਕਾਫੀ ਹੱਦ ਤੱਕ ਪਾਣੀ ਆ ਸਕਦਾ ਹੈ ਵੀ ਮੈਂ 20 ਏਕੜ ਬਾਗ ਨੂੰ ਲਗਭਗ 2 ਮਹੀਨੇ ਸਾਰ ਸਕਦਾ। ਲਾਸਟ ਵਿੱਚ ਤੁਸੀਂ ਆਪਣੇ ਇਲਾਕੇ ਦੇ ਕਿਸਾਨਾਂ ਨੂੰ ਬਾਗ ਦੀ ਖੇਤੀ ਨੂੰ ਲੈ ਕੇ ਕੀ ਮੈਸੇਜ ਦੇਣਾ ਚਾਹੋਗੇ? ਵੇਖੋ, ਮੈਂ ਲਾਸਟ 'ਚ ਇਹ ਕਹਿਣਾ ਚਾਹੂੰਗਾ ਮੇਰੇ ਜੋ ਕਿਸਾਨ ਵੀਰ ਹੈ ਵੀ ਆਪਾਂ ਝੋਨਾ, ਜੋ ਸਾਡੇ ਕਿਸਾਨ ਵੀਰ ਹੈ, ਛੋਟੇ ਕਿਸਾਨ ਹੈ ਜਾਂ ਸੀਮਿਤ ਕਿਸਾਨ ਹੈ, ਉਹਨਾਂ ਨੂੰ ਜੇਕਰ ਉਹ ਬਾਗ ਦੀ ਖੇਤੀ ਕਰਨਾ ਚਾਹੁਣ, ਉਹ ਮੇਰੇ ਕੋਲ ਆਉਣ, ਮੈਂ ਉਹਨਾਂ ਨੂੰ ਮੈਂ ਪੂਰਾ ਸਿਸਟਮ ਵਿਖਾਊਂਗਾ, ਪੂਰਾ ਸਿਸਟਮ। ਜੋ ਅੱਜ ਬਾਗ ਮੇਰੇ ਕੋਲ 17 ਸਾਲ ਦਾ ਖੜ੍ਹਾ ਹੈ, ਉਹ ਬਾਗ ਦੀ ਤੁਸੀਂ ਕੰਡੀਸ਼ਨ ਵੇਖੋ ਵੀ ਬਹੁਤ ਸੋਹਣਾ ਬਾਗ ਹੈ। ਅਸੀਂ
ਕਿਸੇ ਪ੍ਰਾਈਵੇਟ ਕੰਪਨੀ ਮਗਰ ਨਾ ਲੱਗੀ ਹੈ ਤੇ ਮੇਰੇ ਕੋਲ ਆਉਣ, ਮੈਂ ਉਹਨਾਂ ਡਿਰੀਗੇਸ਼ਨ ਬਾਰੇ ਦੱਸੂਗਾ, ਵਾਟਰ ਟੈਂਕ ਬਾਰੇ ਦੱਸੂਗਾ, ਉਹਨੂੰ ਚਲਾਉਣ ਬਾਰੇ ਦੱਸੂਗਾ, ਉਹਦੀ ਵੀ ਜੋ ਵੀ ਪੈਸਟੀਸਾਈਡ ਹੈ ਜਾਂ ਫਰਟੀਲਾਈਜ਼ਰ ਹੈ ਉਹਦੇ ਬਾਰੇ ਦੱਸੂਗਾ, ਉਹਨਾਂ ਨੂੰ ਜ਼ਰੂਰ ਦੱਸੂਗਾ ਉਹਨਾਂ ਨੂੰ। ਮੇਰੇ ਕੋਲ ਜੋ ਵੀ ਜਿੰਨਾ ਸੁਝਾਵ ਹੈ ਮੈਂ ਹਰੇਕ ਕਿਸਾਨ ਨੂੰ ਦੇਣ ਨੂੰ ਤਿਆਰ ਹਾਂ। ਮੋਟਰ ਜੀ, ਇਹ ਬਿਜਲੀ ਦੀ ਮੋਟਰ ਲੱਗੀ ਹੈਗੀ ਹੈ, ਮੋਟਰ ਨੂੰ ਵਾਟਰ ਟੈਂਕ 'ਚੋਂ ਪਾਣੀ ਆਉਂਦਾ ਹੈ, ਵਾਟਰ ਟੈਂਕ 'ਚੋਂ ਪਾਣੀ ਆ ਕੇ ਮੋਟਰ ਸੈਂਡ ਫਿਲਟਰ ਨੂੰ ਪਾਣੀ ਦੇ ਰਹੀ ਹੈ। ਇਹ ਕਿਸਮ ਦਾ ਫਿਲਟਰ ਹੈਗਾ, ਸੈਂਡ ਫਿਲਟਰ ਤੋਂ ਪਾਣੀ ਸਾਫ ਹੋ ਗਏ ਬਿਲਕੁਲ, ਅਤੇ ਸਕਰੀਨ ਫਿਲਟਰ ਨੂੰ ਆਉਂਦਾ। ਸਕਰੀਨ ਫਿਲਟਰ ਤੋਂ ਬਾਅਦ ਪੈਪ ਰਾਹੀਂ ਪੂਰੇ ਬਾਗ 'ਚ ਪੈਪ ਦਾ ਜਾਲ ਵਿਛਾਇਆ, ਜੋ ਕਿ ਅੱਡੋ ਅੱਡ ਅਲੱਗ ਅਲੱਗ ਸਿਸਟਮ ਬਣਾਇਆ, 2 ਕਿੱਲਿਆਂ ਦਾ, 3 ਕਿੱਲਿਆਂ ਦਾ, ਕੋਈ ਕਿੱਲੇ ਦਾ, ਅਤੇ ਉਹ ਵਾਲ ਜੋ ਵੀ ਵਾਲ ਚਲਾਉਣਾ ਉਸ ਵਾਲ ਨੂੰ ਖੋਲ੍ਹੋ, ਦੂਜਾ ਵਾਲ ਬੰਦ ਕਰੋ, ਇਹ ਪੂਰਾ ਸਿਸਟਮ ਪੂਰਾ ਪ੍ਰੋਜੈਕਟ ਹੈਗਾ। ਅਤੇ ਫਿਲਟਰ ਜੇਕਰ ਨਾ ਹੋਏ ਤਾਂ ਅਸੀਂ ਡਰਿੱਪ ਨਹੀਂ ਚਲਾ ਸਕਦੇ, ਕਿਉਂ ਇੱਕ ਕਿਸਮ ਦਾ ਦਿਲ ਹੈਗਾ ਵੀ ਇਹ ਸਾਫ ਕਰਦਾ ਪਾਣੀ ਨੂੰ। ਅਤੇ ਇਹ ਹੁਣ ਜਿਵੇਂ ਪਰਾਲੀ ਸਾਡੀ ਸਟੋਰ ਸੀਗੀ, ਇਹ ਪਰਾਲੀ ਬੂਟੇ ਥੱਲੇ ਵਿਛਾ ਦਈ, ਜਿਹਨੂੰ ਮਲਚਿੰਗ ਵੀ ਕਹਿੰਦੇ ਆ, ਮਲਚਿੰਗ ਕਰਤੀ। ਮਲਚਿੰਗ ਕਰਨ ਤੋਂ ਬਾਅਦ ਜੋ ਡਰਿੱਪ ਇਰੀਗੇਸ਼ਨ ਦੀ ਪੈਪ ਹੈ ਇਹ ਗੋਲ ਦਾਇਰੇ 'ਚ ਵਿਛਾ ਦਈ, 10 ਮੀਟਰ ਦੀ ਪੈਪ ਹੈਗੀ ਹੈ। ਵੀ ਆਹ ਵੇਖੋ, ਇਸ 'ਚ ਡਰਿੱਪਰ ਲੱਗੇ ਹੈ, ਇਸ 'ਚ ਡਰਿੱਪਰ ਲੱਗੇ ਹੈ, 10 ਡਰਿੱਪਰ ਹੈਗੇ ਹੈ, 10 ਡਰਿੱਪਰ ਜੋ 1 ਘੰਟੇ 'ਚ ਇੱਕ ਬੂਟੇ ਨੂੰ 80 ਲੀਟਰ ਪਾਣੀ ਦਿੰਦੇ ਹੈਗੇ ਹੈ। ਅਤੇ ਇਹ ਪਾਣੀ ਪਰਾਲੀ ਦੇ ਥੱਲੇ ਜਾ ਵੜੂਗਾ, ਥੱਲੇ ਜਾਣ ਤੋਂ ਬਾਅਦ ਇਹ ਪਾਣੀ ਨੂੰ ਧੁੱਪ ਨਹੀਂ ਲੱਗਦੀ ਤਾਂ ਇਹ ਵਾਪਸੀ ਕਰਨ ਨਹੀਂ ਹੁੰਦਾ, ਅਤੇ ਪਾਣੀ ਦੀ ਬੱਚਤ ਬਹੁਤ ਹੋ ਜਾਂਦੀ ਹੈ। ਇਹ ਸਾਡੇ ਬਰਾਨ ਏਰੀਏ 'ਚ ਇੱਕ ਜੀਵਨ ਦਾ ਸਾਧਨ ਹੈਗਾ, ਅਤੇ ਖੇਤੀ ਵੀ ਬਹੁਤ ਚੰਗੀ ਹੁੰਦੀ ਹੈ। ਸਰ, ਇਹ ਬੂਟਾ ਕਿੰਨੇ ਸਮੇਂ ਦਾ? ਇਹ ਲਗਭਗ 2004 'ਚ ਮੈਂ ਲਗਾਇਆ ਸੀਗਾ, ਅੱਜ 17 ਸਾਲ ਹੋ ਗਏ ਇਸ ਬੂਟੇ ਨੂੰ। ਇਹਦੀ ਲੰਬਾਈ ਚੌੜਾਈ ਕੀ ਹੈ? ਇਹਦਾ ਸਮਝੋ ਤੁਸੀਂ, ਉਚਾਈ ਤਾਂ ਇਹਦੀ ਲਗਭਗ 12 ਜਾਂ 13 ਫੁੱਟ ਹੋ ਸਕਦੀ ਹੈ, ਇਹਦਾ ਘਿਰਾਵ 18 ਫੁੱਟ ਹੈਗਾ। ਵੀ ਉਚਾਈ ਜ਼ਿਆਦਾ ਨਹੀਂ ਵਧਾਉਂਦੇ ਕਿਉਂ ਸਪਰੇਕ ਨਹੀਂ ਹੋ ਰਹੀ, ਅਤੇ ਘਿਰਾਵ 18 ਫੁੱਟ ਹੈ। ਇੱਕ ਬੂਟਾ ਲਗਭਗ 4 ਕੁਇੰਟਲ ਫਲ ਦਿੰਦਾ ਹੈ, 4 ਕੁਇੰਟਲ।